लड़ो भाई। मैं बेनती करूंगा हुणे हुणे ऑल इंडिया चो अंगहीन कोटे चो जेतू रहे फिरोजपुर के कंग साहब लड़का बड़ा लोड़वंद गरीब परिवार चो आए ने देश भर चो बॉडी बिल्डिंग चो इनाम जित के लिया जी उत्थे महाराष्ट्र च होया सी ये मुकाबले मैं बेनती करूंगा विगड़िया सेहत सुधारन वाले चंग्या चंग्या सेहतमंद बनाने वाले मेरी मुराद आ मनदीप मोंटू जी यूएफसी वालों जिम सेंटर वालों कृपा करके अपना सन्मान हासिल करन जी मनदीप मोंटू जी। सो अज दर्शकों पंजाबी लोक गायक संधु सुरजीत का खुला अखाड़ा भी लगना है सारी संगत को बेनती है किसी ने जाना नहीं संधु सुरजीत का खुला अखाड़ा भी अज लगना है लाओ चक्का है कहते नौजवान मणिया वाला नगर मणि सरपंच रवि खाड़ा जी बहुत बहुत धन्यवाद कंग साहब बहुत बहुत धन्यवाद जी थैंक यू संधु साहब तलाइए कम जी हाँ जी हाँ जी ओके जी लो कबड्डी के मैदान मैच बड़ा तकड़ा खेडिया जा रहा है एक पासे टीम है तोता सिंह वाला वो टीम है जी टी रोड वाले पासे खेतों वाली सैड पटड़ी वाले पासे जी टीम है वह मैं देख रहा भांगर की है पहला सैमी ने दूसरा सैमी मैच खेडिया जा रहा है इस तो बाद वड्डी कहते बाबिया की खेडी जानी है उन्होंने भी मेरी बेनती अपनी तैयारी कर लन बाबिया भी मेरी बेनती है अपनी तैयारी कर लन और साबे की सौण है तो निशान दे कबड्डी भादती है ऐसा थांदे वाला पिंड है श्री मुक्तसर साहब की धरती का मुंडा नवी दराज क्या वाले है या तो पट्टी वाले कह दे या फिर मुंडा नानके पिंड पुजिया हुआ है कबड्डी पई तो दो नंबर तो मुंडा पट्टी वाला गुरजीत सिंह हरजा पासे वो भले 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 थांदे वाली मुंडा है कहते निशान मित्रों गुरबख्शीत सिंह जी साढ़े डीपी साहब उधरले पासे मैं देख रहा भी एन कहने बड़ी टीम लैके आए हैं लो कहने जगह है कहने नौजवान कोटे बूंदी की धरती का राजस्थान के एरिए का कहने गभरू कबड्डी पा रहे हैं जगह है कहने कोटे बूंदी वाला मुंडा है लो घोड़िए ये गुरविंदर घोड़िए वाला इस नौजवान ने ढाई की है उधर सरदार साध सिंह जी साबा साडा भरा तरसेम सिंह जी बास्केट वाले है जिन्होंने अज दे कबड्डी कप का सैकंड प्राइज 40,000 रुपया देना है एक सरप्राइज है वो भोले दे लई मान सरमान है वाशिंग मशीन का भाई साबा जी साढ़े बड़े मान भी कर गए है उधर NRE भरा ते सामने तेरे नौजवान दराज क्या वाला धक्के मार मार के वो तुन तुन के जफे लाने वाला मुंडा जगह भूसिया वाला कबड्डी पा रहा ते आ जा उत्थे लाओ कहने भूसिया वाला आ गया मित्रों जगह ये है कहने भूसिया वाला माझे का कहने मजैल जट कबड्डी पा रहा है माझे का कहने मजैल जट कबड्डी पा रहा है भूसिया वाला जगह है ये भी कहने कबड्डी जगता मचदा अंग्यार है ते भांगर वाला ओए भांगर वाला मित्रों हैप्पी है कहने भांगर वाला एन कहने तुन तुन के जफे ला रहे है तुन तुन के जफे ला रहे है लो सामने पिंडे की कबड्डी पै गई खेड़ दे मैदान विच मुंडा साफू वाली है उधर बिंदर सिंह जी इंग्लैंड वाले मुंडा फिरोजपुरी है आपां धन्नवाद करांगे बड़ा प्रमोटर बन गया है बलजीत मल्ली यूके वाला है भाई बरिंदर कबोज है 61,000 रुपया ते मुंडा पट्टी वाला
ਇੱਥੇ ਚੱਲੇਗਾ ਚੱਲੂਗੀ ਨਾਲ ਤੇਰੇ ਵੇ ਟਿਕਟਾਂ ਦੋ ਲੈ ਲਈ ਇੱਥੇ ਚੱਲੇਗਾ ਚੱਲੂਗੀ ਨਾਲ ਤੇਰੇ ਵੇ ਟਿਕਟਾਂ ਦੋ ਲੈ ਲਈ ਲਓ ਚਮਕੌਰ ਕਬੱਡੀ ਪਾ ਰਿਹਾ ਡਰੋਲੀ ਵਾਲਿਆ ਹੈ ਖਿਆਲ ਮੁੰਡੇ ਨੂੰ ਡੱਕਣਾ ਜਾਂ ਫਿਰ ਰੱਖਣਾ ਲਓ ਕਬੱਡੀ ਪੈ ਚੁੱਕੀ ਕਿ ਪੱਲੀਏ ਬਣਾਂਗੇ ਝਾਂਜਰ ਤੇਰੀ ਨਾਲ ਨਾਲ ਤੇਰੇ ਤੁਰਨਾ ਉਹ ਜਾਂ ਮਿੱਤਰਾਂ ਨੇ ਕੋਕਾ ਬਣਨਾ ਜਾਂ ਬਣ ਜਾਣਾ ਸੁਰਮਾ ਨਹੀਂ ਤੇ ਬਣਨਾ ਫਿਰ ਪੱਕੇ ਓਏ ਗਾਨੀ ਤੇਰੀ ਦੇ ਬਣ ਕੇ ਅੱਜ ਤੈਨੂੰ ਟੱਕਰਾਂਗੇ ਤੇਰੇ ਸੱਜਰੇ ਸ਼ਰੀਕ ਬਿੱਲੋ ਬਣ ਕੇ ਅੱਜ ਤੈਨੂੰ ਟੱਕਰਾਂਗੇ ਲਓ ਸਾਹਮਣੇ ਦੇਖਾਂਗੇ ਮਿੱਤਰੋ ਚਾਰ ਖੜੇ ਐ ਚਾਰ ਖੜੇ ਐ ਤੇ ਚਾਰ ਹੀ ਐਨ ਬੁਰਜੀਆਂ ਵਰਗੇ ਲਟੈਣਾ ਵਰਗੇ ਮੁੰਡੇ ਐ ਓਏ ਮੁੰਡੇ ਸ਼ਤੀਰਾਂ ਵਰਗੇ ਇਹ ਕਰਮਜੀਤ ਸ਼ਹੀਦਾਂ ਵਾਲਾ ਹੈ ਇਹ ਕਰਮਜੀਤ ਸ਼ਹੀਦਾਂ ਵਾਲਾ ਹੈ ਤੇ ਜਨੇਰ ਵਾਲਾ ਮੁੰਡਾ ਰਮਣਾ ਚੜ੍ਹਦੀ ਉਮਰ ਦਾ ਖਿਡਾਰੀ ਕਹਿੰਦੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਰਾਜਾ ਕੰਗ ਜੀ ਸਾਡੇ ਕੁਲਥਮ ਵਾਲੇ ਭਰਾ ਜਿਹਨਾਂ ਦੇ ਉੱਤੇ ਵੱਡਾ ਮਾਣ ਹੈ ਇਸ ਧਰਤੀ ਦੇ ਉੱਤੇ ਇਹਨਾਂ ਭਰਾਵਾਂ ਦਾ ਵੱਡਾ ਨਾਮ ਚੱਲਦਾ ਹੈ ਪਰ ਉੱਧਰ ਦੇਖੋ ਸਾਹਮਣੇ ਵੱਡੀ ਪੈ ਗਈ ਭੰਗ ਵਾਲਾ ਬੱਲੇ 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 ਭੱਜ ਵਾਸੀ ਦਾ ਪੁੱਤਾਂ ਸੱਜੇ ਉਹ ਖੱਬੇ ਉੱਤੇ ਬੱਲੇ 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 ਕਬੱਡੀ ਇਹ ਆ ਕਬੱਡੀ ਮੇਰੇ ਮਿੱਤਰੋ ਅੱਜ ਦੋ ਜੱਗੇ ਆਏ ਆ ਤੇ ਦੋਨੇ ਕਹਿੰਦੇ ਸਿਰੇ ਦੇ ਖਿਡਾਰੀ ਹੈ ਇੱਕ ਭੂਸਿਆਂ ਵਾਲਾ ਹੈ ਤੇ ਇੱਕ ਕਹਿੰਦੇ ਕੋਟੇ ਮੁੰਦੀ ਵਾਲਾ ਹੈ ਹਾਂਜੀ ਜਸਵਿੰਦਰ ਜੀ ਲਓ ਸਾਹਮਣੇ ਕਬੱਡੀ ਪੈ ਚੁੱਕੀ ਹੈ ਜਸਵਿੰਦਰ ਦਾ ਵੀ ਕਹਿੰਦੇ ਪੱਪ ਭੁੰਜੇ ਨਹੀਂ ਲੱਗਦਾ ਹੈ ਸਾਰੀ ਸੁਸਾਇਟੀ ਦਾ ਹੀ ਧੰਨਵਾਦ ਹੈ ਜਿੰਨੇ ਭਰਾ ਸਾਡੇ ਮਲਕੀਤ ਸਿੰਘ ਜੀ ਜਥੇਦਾਰ ਸਾਹਿਬ ਪਹੁੰਚੇ ਹੋਏ ਹੈ ਸਰਪੰਚ ਨੇ ਜੋ ਝੋਕ ਆ ਰਹੀ ਯਾਰ ਪਿੰਡ ਦੇ ਜਥੇਦਾਰ ਸਰਦਾਰ ਮਲਕੀਤ ਸਿੰਘ ਜੀ ਜੱਫੇ ਲਾਊਗਾ ਭਾਂਗਰ ਵਾਲਾ ਹੈਪੀ ਤੇ ਪਰ ਜੱਫੇ ਦੇ ਮਾਣ ਹੋਵੇਗਾ ਪਰ ਜੱਫੇ ਦੇ ਮਾਣ ਹੋਵੇਗਾ ਲੈ ਵੀ ਭੂਸਿਆਂ ਵਾਲਾ ਜੱਗਾ ਆ ਗਿਆ ਪਹਿਲਾਂ ਕਬੱਡੀ ਪਾਈ ਸੀ ਕਹਿੰਦੇ ਕੋਟੇ ਬੂੰਦੀ ਵਾਲੇ ਨੇ ਪਰ ਆ ਕਹਿੰਦੇ ਭੂਸਿਆਂ ਵਾਲਾ ਮਿੱਤਰੋ ਦੂਸਰੇ ਪਾਸੇ ਗੋਲੂ ਆ ਗੱਜਣ ਵਾਲੀ ਧਰਤੀ ਦਾ ਗੋਲੂ ਗ੍ਰਿਪ ਗੋਲੂ ਗ੍ਰਿਪ ਗੋਲੂ ਗ੍ਰਿਪ ਗੱਜਣ ਵਾਲੀ ਆ ਇਹ ਆ ਕਹਿੰਦੇ ਗੋਲੂ ਗ੍ਰਿਪ ਗੱਜਣ ਵਾਲੀ ਆ ਦਲਵਾਗ ਦਾ ਪਿੰਡੋ ਹੈ ਤਲਵਾਗ ਦਾ ਪਿੰਡੋ ਹੈ ਲਓ ਸਾਹਮਣੇ ਕਬੱਡੀ ਪੈ ਗਈ ਹੈ ਇਧਰਲੇ ਪਾਸੇ ਜਨੇਰਾ ਵਾਲਾ ਵਧਿਆ ਹੋਇਆ ਲੈ ਵੀ ਸੁਨੇਰਾ ਵਾਲਿਆ ਆ ਜਾ ਉੱਥੇ ਲਓ ਸਾਹਮਣੇ ਕਬੱਡੀ ਪੈ ਗਈ ਤੇ ਮੇਰੀ ਬੇਨਤੀ ਹੈ 50 ਸਾਲੇ ਗੱਭਰੂ ਜਿਹੜੇ ਆ ਜਲਦੀ ਤਿਆਰੀ ਕਰਕੇ ਸਾਡੇ ਨੇੜੇ ਆ ਜਾਣ 50 ਸਾਲਾਂ ਦੇ ਗੱਭਰੂਆਂ ਨੂੰ ਮੇਰੀ ਬੇਨਤੀ ਹੈ ਉਧਰ ਸਾਡੇ ਕੁਲਵਿੰਦਰ ਸਿੰਘ ਜੀ ਕੰਗ ਯੂਕੇ ਬਲਵਿੰਦਰ ਸਿੰਘ ਜੀ ਕੰਗ ਕੈਨੇਡਾ ਨਿਰਮਲ ਸਿੰਘ ਜੀ ਸੰਧੂ ਯੂਕੇ ਸੰਧਵਾਂ ਵਾਲੇ ਤੇ ਗੁਰਚੇਤਨ ਸਿੰਘ ਜੀ ਨਰਵਾਰਨ ਯੂਕੇ ਰਾਜੇ ਤੇ ਬਾਬਾ ਜੀ ਵੀ ਪੁੱਜੇ ਹੋਏ ਹੈ ਸਾਰੇ ਭਰਾਵਾਂ ਦਾ ਧੰਨਵਾਦ ਹੈ ਜਿਹਨਾਂ ਤੋਂ ਵੱਡੀਆਂ ਆਸਾਂ ਨੇ ਇਸ ਕਬੱਡੀ ਕੱਪ ਦੇ ਲਈ ਔਰ ਰਾਜਾ ਜੀ ਸਾਹਮਣੇ ਦੇਖੋ ਮੁੰਡਾ ਸਰਪੰਚਾਂ ਦਾ ਉਹ ਮੁੰਡਾ ਚਗਾਵਾਂ ਵਾਲਾ ਲਓ ਸਾਹਮਣੇ ਭੱਲੇ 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 ਮਿੱਤਰੋ ਸੂਰਜ ਕਦੇ ਨੀ ਠਰਦਾ ਉਹ ਬੰਦੇ ਨੂੰ ਸਮਾਂ ਹੀ ਹਰਾਉਂਦਾ ਏ ਮਿੱਤਰੋ ਬੰਦਾ ਕਦੇ ਨੀ ਠਰਦਾ ਐਨ ਦੇਖ ਲੈ ਵੀ ਕਹਿੰਦੇ ਜਿੱਤ ਹਾਰ ਦੀ ਗੱਲ ਹੈ ਪਰ ਸਾਹਮਣੇ ਦੇਖਾਂਗੇ ਵੀ ਫੈਸਲੇ ਕੀ ਹੋਣਗੇ ਮਿੱਤਰੋ ਕੌਰ ਮਚਾਕੀ ਵਾਲਿਆ ਉੱਤੇ ਹੋ ਜਾ ਲੈ ਵੀ ਸੋਢੀ ਵਾਲਿਆ ਉੱਤੇ ਹੋ ਜਾ ਮਿੱਤਰਾ ਉਹ ਪੱਟੀ ਵਾਲਾ ਉਹ ਪੱਟੀ ਵਾਲਾ ਮਾਝੇ ਵਾਲਾ ਪੱਟੀ ਵਾਲਾ ਮਾਝੇ ਵਾਲਾ ਟੱਕਰ ਮਾਝੇ ਤੇ ਮਾਲਵੇ ਦੀ ਹੈ ਅੰਪੈਰੋ ਉੱਤੇ ਹੋ ਜਾਓ ਟੱਕਰ ਮਾਝੇ ਤੇ ਮਾਲਵੇ ਦੀ ਹੈ ਸਾਡੇ ਚੋਟੀ ਦੇ ਰੈਫਰੀ ਹੈ ਇੱਕ ਪਾਸੇ ਕਹਿੰਦੇ ਕੌਰ ਸਿੰਘ ਨਹੀਂ ਹੈ ਨਾਲ ਗੁਰਜੀਤ ਹੈ ਲੰਘੇ ਆਣੀਆਂ ਫੇਟਿਆਂ ਦਾ ਸੁਖ ਮੰਦਰ ਹੈ ਸੋਢੀ ਵਾਲੇ ਦਾ ਕਹਿੰਦੇ ਨਾਵੀਆਂ ਵੀ ਨਾਲ ਫੈਸਲੇ ਕਰ ਰਹੇ ਹੈ ਗੁਰਮੁਖ ਵੀ ਆਇਆ ਹੋਇਆ ਲੈ ਵੀ ਮਿੱਤਰਾ ਇਧਰਲੇ ਪਾਸੇ ਓ ਭੱਲੇ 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 ਓ ਭਾਂਗਰਾਂ ਵਾਲਾ ਹੈ ਭਾਂਗਰਾਂ ਵਾਲਾ ਕੀ ਸਾਰਾ ਮੇਲਾ ਤੂੰ ਲੁੱਟਿਆ ਤੈਨੂੰ ਕਿਸੇ ਗੱਭਰੂ ਨੇ ਲੁੱਟ ਲੈਣਾ ਸਾਰਾ ਮੇਲਾ ਤੂੰ ਲੁੱਟਿਆ ਤੈਨੂੰ ਕਿਸੇ ਗੱਭਰੂ ਨੇ ਲੁੱਟ ਲੈਣਾ ਲੈ ਵੀ ਭਾਂਗਰ ਵਾਲੇ ਗੈਪੀ ਨੂੰ 500 ਦਾ ਸਪੈਸ਼ਲ ਇਨਾਮ ਹੈ ਸਾਡੇ ਜਸਵਿੰਦਰ ਸੰਧੂ ਜੀ ਦੇ ਵੱਲੋਂ 500 ਦਾ ਸਪੈਸ਼ਲ ਇਨਾਮ ਹੈ ਮਿੱਤਰੋ ਸਾਡੇ ਪ੍ਰਧਾਨ ਜੀ ਨੇ
ਜਸਵਿੰਦਰ ਸੱਧੂ ਜੀ ਲਓ ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਵਾਧਾ ਹੋਏ ਹੈ ਲਓ ਜੋਬਨ ਦੀ ਕਬੱਡੀ ਹੈ ਜੋਬਨ ਕਬੱਡੀ ਪਾ ਰਿਹਾ ਜੋਬਨ ਕਬੱਡੀ ਪਾ ਰਿਹਾ ਜਥੇਦਾਰ ਮਲਕੀਤ ਸਿੰਘ ਜੀ ਵੀ ਆਏ ਹੈ ਤਰਪੰਚ ਝੋਕਰੀ ਅਰਦੇ ਪਰ ਜਫੇ ਤੇ 100 ਦੇਣਾ ਜਿੰਨੇ ਜਫੇ ਭਾਂਗਰ ਵਾਲਾ ਹੈਪੀ ਲਾਵੇਗਾ ਜੋਬਨ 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 ਮਾਝੇ ਵਾਲਾ ਸਾਨ ਜੱਟ ਨੂੰ ਆਉਂਦੇ ਯਾਰੋ ਠੱਲਣ ਤੂਫਾਨ ਜੱਟ ਨੂੰ ਆਉਂਦੇ ਯਾਰੋ ਆ ਪੁਆਇੰਟ ਕੀਦਾ ਸੀ ਗੁਰਜੀਤ 500 ਰੁਪਿਆ ਸਾਡੇ ਪ੍ਰਧਾਨ ਜੀ ਜਸਵਿੰਦਰ ਸੱਧੂ ਦੇ ਵੱਲੋਂ ਜਾਫੀ ਨੂੰ ਆ ਗਿਆ ਲੈ ਵੀ ਨਿਸ਼ਾਨ ਦਾ ਪੁਆਇੰਟ ਸਾਡੇ ਪ੍ਰਗਟ ਸਿੰਘ ਜੀ ਗੁਲਾਮ ਪਾਤਰਾ ਵਾਲੇ ਪਹੁੰਚੇ ਹੈ 500 ਦਾ ਸਪੈਸ਼ਲ ਇਨਾਮ 10 ਦੇ ਲਈ ਪਹੁੰਚਦਾ ਕਰਕੇ ਗਏ ਹਾਂ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹੈ ਪ੍ਰਗਟ ਸਿੰਘ ਜੀ ਪ੍ਰਧਾਨ ਗੁਲਾਮ ਪਾਤਰਾ ਵਾਲੇ ਵੀ ਆਏ ਹੈ ਲਓ ਕਬੱਡੀ ਚਮਕੌਰ ਦੀ ਹੈ ਛਿੱਟਿਆਂ ਵਾਲਿਆ ਨੌਜਵਾਨਾਂ ਉੱਤੇ ਹੋ ਜਾ ਲੈ ਵੀ ਲੰਘੇ ਆਣੀਆਂ ਗੁਰਜੀਤ ਮਾਝੇ ਤੇ ਮਾਲਵੇ ਦੀ ਟੱਕਰ ਹੈ ਮਾਝੇ ਤੇ ਮਾਲਵੇ ਦੀ ਟੱਕਰ ਹੈ ਲੈ ਵੀ ਸਨੇਰਾ ਵਾਲਿਆ ਉੱਥੇ ਆ ਜਾ ਮਿੱਤਰਾ ਲੋਕਾ ਉਰਲੇ ਪਾਸੇ ਢਾਬ ਸੁਣੀ ਦੀ ਉਹ ਪਰਲੇ ਪਾਸੇ ਮੋਗਾ ਭੱਲੇ ਭੱਲੇ ਦਰਾਜਿਆਂ ਵਾਲਿਆ ਫੜਕੜੀ ਫੁੱਲ ਉਹ ਭੱਲੇ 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 ਪਾਓ ਗੱਭਰੂਆ ਲਹਿਜਾ ਮੇਰਾ ਲੱਕ ਮਿਣਕ ਮੇਲ ਚੱਲਿਆ ਲਿਆ ਦੀ ਮੈਨੂੰ ਲਹਿੰਗਾ ਵੇ ਲਹਿਜਾ ਮੇਰਾ ਲੱਕ ਮਿਣਕੇ ਚੱਲੋ ਨੌਜਵਾਨਾਂ ਪਾ ਕਬੱਡੀ ਘੋਲੀਏ ਵਾਲਿਆ ਮੁੰਡਾ ਫੇਰ ਆ ਗਿਆ ਜੇ ਜਿੱਤਣਾ ਤੇ ਜ਼ੋਰ ਮਾਰਨਾ ਹੀ ਪੈਣਾ ਹੈ ਜ਼ੋਰ ਮਾਰਨਾ ਹੀ ਪੈਣਾ ਹੈ ਉਧਰ ਜਸਵਿੰਦਰ ਸੰਧੂ ਸਾਡਾ ਭਰਾ ਹੁਣ 500 ਦੇ ਰੋਟੀ ਦਿੰਦਾ ਹੈ ਕਹਿੰਦਾ ਮੁੰਡੇ 500 ਵਾਲੇ ਹੈ ਹੁਣ ਤੇ ਗੱਲਾਂ 100 ਦੀਆਂ ਖਤਮ ਕਰ ਦਿਓ ਉਹ ਸਾਹਮਣੇ ਕਹਿੰਦੇ ਕੌਰੇ ਦੀ ਕਬੱਡੀ ਉਹ ਘੋਲੀਏ ਵਾਲਾ ਸਾਹਮਣੇ ਲਵੀ ਕਲਵੰਸਿਆ ਸਾਹਮਣੇ ਦੇਖ ਲੈ ਮੁੰਡਾ ਕਹਿੰਦੇ ਭੱਜਿਆ ਹੀ ਆਉਂਦਾ ਹੈ ਮਾਝੇ ਵਾਲਾ ਪੁਆਇੰਟ ਲੈ ਗਿਆ ਮਿੱਤਰੋ ਮਾਲਵੇ ਵਾਲੇ ਮੁੰਡੇ ਤੋਂ ਕਹਿੰਦੇ ਮਾਝੇ ਵਾਲਾ ਪੁਆਇੰਟ ਲੈ ਗਿਆ ਫਰੰਦੀਪੁਰੀਆ ਗੋਪੀ ਖੜਾ ਹੈ ਇੱਕ ਮਿੰਟ ਵੀ ਉਧਰ ਸਾਡੇ ਕਲਵੰਤ ਸਿੰਘ ਜੀ ਮੈਨੇਜਰ ਕਹਿੰਦੇ ਮੇਰਾ ਭਾਣਜਾ ਫਰੰਦੀਪੁਰੀਆ ਗੋਪੀ 500 ਰੁਪਏ ਦਾ ਇੱਕ ਜੱਫਾ ਆਊਗਾ ਜਿੰਨੇ ਜੱਫੇ ਲਾਓ ਉਹਨੇ 500 ਰੁਪਏ ਇੱਧਰ ਉਹ ਪੱਟੀ ਵਾਲਾ ਹਰ ਜਾ ਪਾਸੇ ਬਲੇ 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 ਕਹਿੰਦੇ ਪੁਆਇੰਟ ਰੇਟਰ ਦਾ ਰਿਸ਼ਪਾਲ ਪ੍ਰਧਾਨ ਵੀ ਆਇਆ ਸਾਡਾ ਵੀਰ ਝੋਕਰੀਅਰ ਦੀ ਧਰਤੀ ਦਾ ਸਾਡਾ ਵੀਰ ਰਿਸ਼ਪਾਲ ਸੰਧੂ ਵੀ ਪਹੁੰਚਿਆ ਉਧਰਲੇ ਪਾਸੇ ਕਹਿੰਦੇ ਅਮਨ ਸੰਧੂ ਵੀ ਆਇਆ ਲਾਲਾ ਵੀ ਆਇਆ ਰਣ ਸਿੰਘ ਵਾਲੇ ਦਾ ਨਾਲ ਸਾਡਾ ਵੀਰ ਕਹਿੰਦੇ ਸ਼ਹਿਨਾਜ਼ ਵੀ ਆਇਆ ਲੈ ਵੀ ਮਿੱਤਰਾ ਕਹਿੰਦੇ ਮੁੰਡਾ ਰਾਜਸਥਾਨ ਦੀ ਧਰਤੀ ਦਾ ਕੋਟੇ ਬੂੰਦੀ ਦੀ ਧਰਤੀ ਦਾ ਜੱਗਾ ਕਬੱਡੀ ਪਾ ਰਿਹਾ ਉੱਡਦੀ ਧੂੜ ਤੇ ਗੋਲੂ ਗ੍ਰਿਪ ਗੱਜਣ ਵਾਲੇ ਦਾ ਆਹ ਮੋਗੇ ਵਾਲਾ ਤੇ ਰਾਜਸਥਾਨ ਦਾ ਕੋਟੇ ਬੂੰਦੀ ਵਾਲਾ ਆਉ ਗਿਆ ਮਿੱਤਰੋ ਕਿ ਜੱਗਾ ਜੰਮਿਆ ਤੇ ਮਿਲਣ ਵਧਾਈਆਂ ਵੱਡਾ ਹੋਇਆ ਕੌਡੀ ਖੇਡਦਾ ਜੱਗਾ ਵਧਾਈਆਂ ਕਬੱਡੀ ਮੇਰੇ ਮਿੱਤਰੋ ਨਿਸ਼ਾਨ ਦੇ ਪਾ ਦਿੱਤੀ ਹੈ ਨਿਸ਼ਾਨ ਦੀ ਕਬੱਡੀ ਬਾਈ ਪਾਸੇ ਹੋ ਜਾਓ ਉਸ ਸਾਈਡ ਤੇ ਹੋ ਜਾਓ ਭੱਲੇ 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 ਨਿਸ਼ਾਨ ਦਰਾਜ ਕੈਮਰਾ ਭੱਲੇ ਭੱਲੇ ਖਿੱਚ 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 ਓ ਭੱਲੇ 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 ਕੀ ਗੱਭਰੂ ਨੇ ਰੇਲ ਡੱਕਤੀ ਅੱਗੇ ਸਿੱਟ ਕੇ ਕਿੱਕਰ ਦਾ ਮੋਛਾ ਬਈ ਮੁੰਡਿਆਂ ਨੇ ਰੇਲ ਡੱਕਤੀ ਅੱਗੇ ਸਿੱਟ ਕੇ ਕਿੱਕਰ ਦਾ ਮੋਛਾ ਕਬੱਡੀ ਕੌਰੇ ਦੀ ਪੈ ਗਈ ਹੈ ਲੈ ਵੀ ਚਮਕੌਰਿਆ ਆ ਰਿਹਾ ਮਿੱਤਰਾ ਉੱਥੇ ਹੀ ਸਾਹਮਣੇ ਘੋਲੀਏ ਵਾਲਾ ਖੜਾ ਹੈ ਦੇਖਾਂਗੇ ਵੀ ਕਿਹੜਾ ਦਊਗਾ ਚਾਹਣਾ ਪਿੰਡੀਆਂ ਮਾਲਵੇ ਵਾਲੇ ਚਾਰ ਹੈ ਮਿੱਤਰੋ ਮਾਝੇ ਵਾਲਾ ਚਮਕੌਰ ਕਬੱਡੀ ਪਾ ਰਿਹਾ ਲੈ ਵੀ ਮਿੱਤਰਾ ਭਾਂਗਰ ਵਾਲਿਆ ਨੌਜਵਾਨਾਂ ਉਧਰਲੇ ਪਾਸੇ ਝੋਕ ਵਾਲਾ ਕਹਿੰਦੇ ਸਰਪੰਚ ਵੀ ਆਇਆ ਜਥੇਦਾਰ ਮਲਕੀਤ ਪਰ ਜਫੇ ਤੇ 100 ਦੇਣਾ ਮੁੰਡਿਆ ਪਰ ਦੇਖਾਂਗੇ ਪੁਆਇੰਟ ਧਾਵੀ ਦੇ ਕਿੱਥੇ ਹੈ ਲਓ ਸਾਹਮਣੇ ਧਾਵੀ ਵੀ ਕਬੱਡੀ ਹੈ ਲੈ ਵੀ ਸਨੇਰਾ ਵਾਲਿਆ ਸੰਧੂ ਸੁਰਜੀਤ ਦਾ ਵੀ ਖੁੱਲਾ ਅਖਾੜਾ ਮੇਰੀ ਬੇਨਤੀ ਅਗਲੀਆਂ ਦੋਨੋਂ ਟੀਮਾਂ ਬਾਬੇ ਕਿੱਥੇ ਆ ਬਾਈ ਦੋਨਾਂ ਟੀਮਾਂ ਨੂੰ ਮੇਰੀ ਬੇਨਤੀ ਹੈ ਮੈਚ ਸਮਾਪਤੀ ਵੱਲ ਨੂੰ ਹੈ
ਜਲਦੀ ਤੋਂ ਜਲਦੀ ਆ ਜਾਓ ਗਰਾਊਂਡ ਦੇ ਵਿੱਚ। ਸੰਧੂ ਸਰਜੀਤ ਦੀਆਂ ਵੀ ਗੱਲਾਂ ਹੋਣੀਆਂ ਇਸੇ ਗਰਾਊਂਡ ਦੇ ਵਿੱਚ, ਵੱਡਾ ਅਖਾੜਾ ਹੈ। ਮੇਰੀ ਬੇਨਤੀ ਹੈ ਜਲਦੀ ਤੋਂ ਜਲਦੀ ਬਾਬਿਆਂ ਦੀਆਂ ਟੀਮਾਂ ਹੈ, ਉਸ ਤੋਂ ਬਾਅਦ ਇੱਕ ਫਾਈਨਲ ਮੈਚ ਹੈ। ਸਾਹਮਣੇ ਕਬੱਡੀ ਪੈ ਚੁੱਕੀ ਹੈ, ਘੋਲੀਏ ਵਾਲਿਆ ਕੀ ਖਿਆਲ ਹੈ? ਇਹ ਕੋਟੇ ਵਾਲਾ ਜਹਾਜ਼ ਕਹਿੰਦੇ ਇਸ ਨੌਜਵਾਨ ਨੂੰ। ਲਓ ਗੁਰਵਿੰਦਰ ਘੋਲੀਏ ਹਰ ਜਾ ਪਾਸੇ, ਸੱਜੇ ਖੱਬੇ ਉੱਤੇ ਥੱਲੇ ਪਰ ਆਓ ਸਾਹਮਣੇ ਨੰਬਰ ਧਾਵੀ ਦਾ ਹੈ, ਨੰਬਰ ਤੋਤਾ ਸਿੰਘ ਵਾਲੇ ਦਾ ਹੈ, ਨੰਬਰ ਬਾਬਾ ਦੀਪ ਸਿੰਘ ਜੀ ਕਲੱਬ ਦੇ ਹਿੱਸੇ ਜਾ ਜੁੜਿਆ। ਪਈ ਕਬੱਡੀ ਜੀਤੇ ਦੀ ਤੇ ਆ ਜਾ ਉੱਥੇ ਹੀ। ਕਹਿੰਦੇ ਜਨੇਰ ਪਿੰਡ ਦਾ ਜੀਤਾ ਤੇ ਫਰੰਦੀਪੁਰੀਆ, ਫਰੰਦੀਪੁਰੀਆ ਜੱਫਾ ਲਾਉਣਾ ਪੈਣਾ, ਜੱਫਾ ਲਾਉਣਾ ਪੈਣਾ। ਫਰਕ ਥੋੜਾ ਹੀ ਹੈ, ਫਰਕ ਥੋੜਾ ਹੀ ਹੈ ਮਿੱਤਰਾ। ਜੀਤਾ ਸਮਾਧ ਭਾਈ ਵਾਲਾ ਹਾਂਡਾ ਅਰਨੀ ਵਾਲੇ ਦਾ, ਨਾਲ ਬੇਨਤੀ ਹੈ ਬੱਗੀ ਨੂਰਪੁਰ ਵਾਲਾ। ਆਓ ਆ ਗਏ ਆ ਮੁੰਡੇ, ਕਹਿੰਦੇ 40 ਸਾਲੇ, 50 ਸਾਲੇ, 45 ਸਾਲੇ, ਸਾਰੇ ਮੈਕਸੀ ਆ ਵਿੱਚ ਮਿੱਤਰੋ। ਇਹ ਮੁਕਾਬਲਾ ਕਹਿੰਦੇ ਅਗਲਾ ਹੋਣਾ, ਪਰ ਆਓ ਕੀ ਬਣ ਗਿਆ, ਆਓ ਕੀ ਬਣ ਗਿਆ। ਅੱਪਲ ਸਾਹਿਬ ਰਾਜਵੀਰ ਉੱਪਲ ਜੀ ਮਾਢੇ ਵਾਲਾ ਮੁੰਡਾ ਪੁਆਇੰਟ ਲੈ ਗਿਆ। ਲਓ ਅਗਲੀ ਕਬੱਡੀ ਆ ਗਿਆ ਸਾਹਮਣੇ, ਰਮਣਾ ਜਨੇਰ ਵਾਲਾ, ਉੱਧਰ ਮੋਹਣਾ ਵੀ ਆ ਗਿਆ ਮੇਰੇ ਮਿੱਤਰੋ। ਰਾਜੂ ਕਹਿੰਦੇ ਫਿਰੋਜ਼ਪੁਰੀਆ ਵੀ ਪੁੱਜ ਗਿਆ, ਕਬੱਡੀ ਪੈ ਗਈ ਹੈ ਜਾਫੀ ਚਾਰ। ਜਨੇਰ ਵਾਲੇ ਗੱਭਰੂ ਨੇ ਕੀਤੀ ਗੱਲ ਨਿਆਰੀ ਹੈ, ਖੇਡਦਾ ਕਬੱਡੀ ਕਾਲਿਆ ਕੌਡੀ ਨਾਲ ਹੀ ਆ ਰਹੀ ਹੈ। ਕਾਲਾ ਸਾਡਾ ਭਰਾ ਵੀ ਪੁੱਜ ਗਿਆ, ਧੰਨਵਾਦ ਕਰਾਂਗੇ ਸਾਡਾ ਭਰਾ ਕਾਲਾ। ਰਾਜਵੀਰ ਉੱਪਲ ਜੀ ਕਹਿੰਦੇ ਫਰੰਦੀਪੁਰੀਆ ਸੱਚੀ ਆਇਆ, ਲਾਲ ਕੱਛੇ ਦੇ ਵਿੱਚ ਉਹ ਫਰੰਦੀਪੁਰੀਆ ਗੋਪੀ ਹੈ। ਗੋਪੀ ਵੀ ਕਿਸੇ ਐਟਮ ਦਾ ਨਾਮ ਹੈ, ਗੋਪੀ ਵੀ ਕਿਸੇ ਧੀ ਦਾ ਨਾਮ ਹੈ, ਪਰ ਆਹ ਦੇਖੋ ਸਾਹਮਣੇ ਉਹ ਪਿਆਜ ਫਾ ਉਹ ਭੱਲੇ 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 ਟੱਕਰਿਆ ਭਾਂਗਰ ਵਾਲੇ ਨੇ। 500 ਰੁਪਇਆ ਭਾਂਗਰ ਵਾਲੇ ਹੈਪੀ ਨੂੰ ਸਾਡੇ ਪ੍ਰਧਾਨ ਜੀ ਜਸਵਿੰਦਰ ਸੰਧੂ ਦੇ ਵੱਲੋਂ ਮਿੱਤਰੋ 500 ਦਿੱਤਾ ਗਿਆ, ਤੇ 100 ਰੁਪਇਆ ਸਾਡੇ ਜਥੇਦਾਰ ਮਲਕੀਤ ਦੇ ਵੱਲੋਂ। ਬਾਈ 500 ਰੁਪਇਆ ਰਾਜਵੀਰ ਉੱਪਲ ਦੇ ਵੱਲੋਂ ਦਿੱਤਾ ਜਾਣਾ ਜੇ ਫਰੰਦੀਪੁਰੀਆ ਗੋਪੀ ਜੱਫਾ ਲਾਉਂਦਾ। ਰਾਜਾ ਕੰਗ ਜੀ ਵੀ ਆਏ ਹੋਏ ਹੈ, ਕਬੱਡੀ ਜਗਤ ਦੀ ਵੱਡੀ ਸ਼ਖਸੀਅਤ ਹੈ, ਵੱਡਾ ਨਾਮ ਹੈ ਮਿੱਤਰੋ, ਜੋ ਕਹਿੰਦੇ ਕਬੱਡੀ ਦੇ ਕੱਪਾਂ ਤੇ ਲੱਖਾਂ ਦੇ ਇਨਾਮ ਦਿੰਦੇ ਹੈ। ਅੱਜ ਉਹ ਸ਼ਖਸੀਅਤ ਸਾਡੇ ਦਰਮਿਆਨ ਪਹੁੰਚੀ ਹੋਈ ਹੈ। ਲਓ ਸਾਹਮਣੇ ਕੌਰੇ ਦੀ ਕਬੱਡੀ ਹੈ, ਅੱਜ ਤੇ ਕਹਿੰਦੇ ਕਬੱਡੀ ਕੱਪ ਸਪਾਂਸਰ ਹੀ ਕਰ ਦਿੱਤਾ ਹੈ, ਵੀ ਬਾਬੇ ਦੀ ਮਿਹਰ ਦੇ ਨਾਲ ਸੰਧੂ ਸਾਹਿਬ ਅਗਲੇ ਸਾਲ ਜਿਹੜੇ ਕੱਪ ਉਹ ਰਾਜਾ ਕੰਗ ਜੀ ਕਹਿੰਦੇ ਸਾਡੇ ਹਿੱਸੇ 'ਚ ਲਿਖ ਦਿਓ। ਲਓ ਕਬੱਡੀ ਪਈ ਹੋਈ ਹੈ, ਪਰ ਆਹ ਦੇਖੋ ਸਾਹਮਣੇ ਗੱਜਣ ਵਾਲੀ ਹੈ। ਉੱਠੋ ਨੌਜਵਾਨਾਂ, ਮੁੰਡਾ ਫੇਰ ਆਊਗਾ, ਉੱਠੋ ਨੌਜਵਾਨਾਂ, ਮੁੰਡਾ ਫੇਰ ਆਊਗਾ। ਲਓ ਜੀਤੇ ਨੇ ਕਬੱਡੀ ਪਾ ਦਿੱਤੀ ਹੈ, ਛੋਟੇ ਪਾਲੇ ਦੇ ਨਾਨਕਿਆਂ ਦਾ ਪਿੰਡ ਆ ਬਾਰਿਕ। ਓਏ ਛੋਟੇ ਪਾਲੇ ਦੀਆਂ ਵੀ ਕਹਿੰਦੇ ਗੱਲਾਂ ਹੋਈਆਂ, ਕਾਲੂ ਦੇ ਪੁੱਤਰ ਦੀਆਂ ਹਰ ਜਾ ਪਾਸੇ ਭੱਲੇ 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 ਇੱਥੇ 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 ਗੁੱਡ ਜੱਜਮੈਂਟ ਮੰਨਣਾ ਪੈਣਾ, ਪੁਆਇੰਟ ਤਾਂ ਧਾਵੀ ਦਾ ਮੰਨਣਾ ਪੈਣਾ ਮਾਝੇ ਵਾਲਿਓ। ਮੈਂ ਸਮਾਪਤ ਤੇ ਸਨੇਰਾ ਵਾਲਿਆ ਦੱਸੂ, ਮੈਂ ਦੱਸੂ ਜ਼ਰੂਰ, ਸ਼ਰਮਾ ਜੀ ਮੇਰੇ ਕੋਲੇ ਆਓ। ਲੈ ਵੀ ਮਹੀਆਂ ਵਾਲੇ ਵਾਲਿਆ ਕਰ ਫੈਸਲੇ, ਕਰ ਫੈਸਲੇ। ਜਿਹੜਾ ਮੈਚ ਖੇਡਿਆ ਗਿਆ ਤੋਤਾ ਸਿੰਘ ਵਾਲੇ ਦੇ ਨੰਬਰ 17 ਨੰਬਰ ਹੈ, ਤੇ ਭਾਂਗਰਾਂ ਦੀ ਟੀਮ ਦੇ ਨੰਬਰ 24। ਭਾਂਗਰਾਂ ਦਾ ਫਾਈਨਲ ਮੈਚ ਖੇਡਿਆ ਜਾਣਾ ਹੈ। ਸ਼੍ਰੋਮਣੀ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਝੋਕ ਵਾਲਿਓ, ਜਿੱਤ ਗਈ ਆ ਬਾਈ ਟੀਮ ਭਾਂਗਰ ਦੀ। ਲੈ ਵੀ ਅਮਨ ਸੰਧੂ ਭਾਂਗਰ ਵਾਲਾ ਗੈਪੀ ਜਿੱਤ ਗਿਆ, ਸਰਪੰਚ ਸਾਹਿਬ ਭਾਂਗਰ ਦੀ ਟੀਮ ਜਿੱਤੀ ਹੈ, ਜਸਵਿੰਦਰ ਸੰਧੂ ਜੀ ਭਾਂਗਰ ਵਾਲੇ ਮੁੰਡੇ ਜਿੱਤੇ ਹੈ। ਮੈਂ ਬੇਨਤੀ ਕਰੂੰਗਾ ਬਾਈ ਸਾਹਿਬ ਸਿੰਘ ਜੀ ਸਾਹਿਬਾ ਸਾਡਾ ਵੀਰ ਡੀਪੀ ਸਾਹਿਬ ਭੋਲੇ ਦਾ ਸਨਮਾਨ ਕੀਤਾ ਜਾਣਾ, ਅੱਜ ਇੱਕ ਸਰਪ੍ਰਾਈਜ਼ ਹੈ। ਆਪਾਂ ਜ਼ਰੂਰ ਸਟੇਜ ਦੇ ਕੋਲੇ ਚੱਲੀਏ ਤੇ ਦਵਾ ਦਈਏ ਮੁੰਡੇ ਨੂੰ। ਸੁਖਬੀਰ ਸਿੰਘ ਜੀ ਹੁੰਦਲ ਸਾਹਿਬ ਸਰਪੰਚ ਹੈ, ਕਿਰਪਾਲ ਸਿੰਘ ਜੀ ਫੌਜੀ ਸਾਹਿਬ ਪੁੱਜੇ ਹੋਏ ਹੈ,